ਪੁਰਤਗਾਲ ਨੂੰ ਪੰਜਾਬੀਆਂ ਨੇ ਪੁਲ ਦੀ ਤਰ੍ਹਾਂ ਵਰਤਿਆ। ਪੰਜਾਬੀਆਂ ਨੇ ਪੁਰਤਗਾਲ ਨੂੰ ਕਦੇ ਆਪਣਾ ਘਰ ਨਹੀਂ ਸਮਝਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰਾ ਇੰਟਰਨੈਟ ਕਹਿੰਦਾ ਤੇ ਹੁਣ ਤਾਂ AI ਵੀ ਕਹਿ ਰਿਹਾ ਹੈ। ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਰੇਡੀਓ। ਅੱਜ ਆਪਾਂ ਗੱਲ ਕਰਾਂਗੇ ਪੁਰਤਗਾਲ ਦੇ ਪੰਜਾਬੀਆਂ ਬਾਰੇ। ਕਦੋਂ ਤੋਂ ਆਉਣੇ ਸ਼ੁਰੂ ਹੋਏ, ਕੀ ਕੀਤਾ ਅਤੇ ਕੀ ਕਰ ਰਹੇ ਹਨ। ਪੰਜਾਬੀਆਂ ਦੇ ਪੁਰਤਗਾਲ ਬਾਰੇ ਅੱਜ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸ਼ੁਰੂ ਕਰਦੇ ਹਾਂ। ਜੇਕਰ ਆਪਾਂ ਥੋੜੀ ਡੀਪ ਰਿਸਰਚ ਕਰੀਏ ਤਾਂ ਪਤਾ ਲੱਗਦਾ ਹੈ ਕਿ 1960 ਤੋਂ ਇੰਡੀਅਨ ਲੋਕ ਪੁਰਤਗਾਲ ਵਿੱਚ ਆਉਣਾ ਸ਼ੁਰੂ ਹੋ ਗਏ ਸੀ। ਇਹ ਇੰਡੀਅਨ ਲੋਕ ਉਹ ਸਨ ਜਿਹੜੇ ਗੋਆ, ਦਮਨ ਅਤੇ ਦਿਓ ਤੋਂ ਬਿਲੋਂਗ ਕਰਦੇ ਸੀ। ਇਹ ਸਾਰੇ ਅਫਰੀਕਨ ਦੇਸ਼ ਮੋਜ਼ੰਬੀਕ ਤੋਂ ਆਉਣੇ ਸ਼ੁਰੂ ਹੋਏ ਸਨ। ਇਹ ਸਾਰੇ ਲੋਕ ਗੁਜਰਾਤੀ ਮੂਲ ਦੇ ਸਨ। ਗੋਆ ਅਤੇ ਮੋਜ਼ੰਬੀਕ ਪੁਰਤਗਾਲ ਦੀਆਂ ਕਲੋਨੀਆਂ ਹੋਣ ਕਰਕੇ ਇੰਡੀਅਨ ਲੋਕ ਉੱਥੇ ਜਾਂਦੇ ਅਤੇ ਫਿਰ ਪੁਰਤਗਾਲ ਵਿੱਚ ਆਉਂਦੇ ਸਨ। ਬਹੁਤ ਸਾਰੇ ਗੁਜਰਾਤੀ ਮੂਲ ਦੇ ਲੋਕ ਮੋਜ਼ੰਬੀਕ ਵਿੱਚ ਰਹਿਣ ਲੱਗ ਪਏ ਸਨ। 25 ਅਪ੍ਰੈਲ 1974 ਨੂੰ ਜਦੋਂ ਪੁਰਤਗਾਲ ਵਿੱਚ ਕਾਰਨੇਸ਼ਨ ਰੈਵੋਲੂਸ਼ਨ ਆਇਆ, ਪੁਰਤਗਾਲ ਨੂੰ ਤਾਨਾਸ਼ਾਹੀ ਤੋਂ ਆਜ਼ਾਦੀ ਮਿਲੀ ਅਤੇ ਪੁਰਤਗਾਲ ਨੇ ਆਪਣੀਆਂ ਕਲੋਨੀਆਂ ਨੂੰ ਵੀ ਆਜ਼ਾਦੀ ਦੇ ਦਿੱਤੀ। ਉਸ ਸਮੇਂ ਹਜ਼ਾਰਾਂ ਦੀ ਗਿਣਤੀ ਵਿੱਚ ਭਾਰਤੀ ਮੂਲ ਦੇ ਲੋਕ ਮੋਜ਼ੰਬੀਕ ਤੋਂ ਆ ਕੇ ਪੁਰਤਗਾਲ ਵਿੱਚ ਵਸੇ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀਆਂ ਦੀ। ਪੰਜਾਬੀ ਪਾਕਿਸਤਾਨ ਪੰਜਾਬ ਵਾਲੇ ਜਾਂ ਇੰਡੀਅਨ ਪੰਜਾਬ ਵਾਲੇ ਅਤੇ ਹਰਿਆਣੇ ਵਾਲੇ ਸਾਰੇ ਪੰਜਾਬੀ। ਹੁਣ ਤੱਕ ਦੀ ਜਾਣਕਾਰੀ ਤੋਂ ਇਹ ਪਤਾ ਲੱਗਦਾ ਹੈ ਕਿ 1990 ਤੋਂ ਪੰਜਾਬੀ ਪੁਰਤਗਾਲ ਵਿੱਚ ਆਉਣਾ ਸ਼ੁਰੂ ਹੋ ਗਏ ਸੀ। 1986 ਵਿੱਚ ਪੁਰਤਗਾਲ ਨੇ ਯੂਰਪੀਅਨ ਯੂਨੀਅਨ ਨੂੰ ਜੁਆਇਨ ਕਰ ਲਿਆ ਸੀ, ਜਿਸ ਤੋਂ ਬਾਅਦ ਪੁਰਤਗਾਲ ਦਾ ਯੂਰਪ ਦੇ ਦੂਸਰੇ ਦੇਸ਼ਾਂ ਵਿੱਚ ਪੰਜਾਬੀਆਂ ਜਾਂ ਹੋਰ ਦੇਸ਼ਾਂ ਦੇ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ। ਫਿਰ ਜਦੋਂ ਪੁਰਤਗਾਲ ਨੇ 1995 ਵਿੱਚ ਸ਼ੈਂਗਨ ਜ਼ੋਨ ਨੂੰ ਜੁਆਇਨ ਕੀਤਾ ਤਾਂ ਪੁਰਤਗਾਲ ਦੇ ਦੂਸਰੀਆਂ ਕੰਟਰੀਆਂ ਦੀ ਤਰ੍ਹਾਂ ਬਾਰਡਰ ਖੋਲ੍ਹ ਦਿੱਤੇ ਗਏ ਅਤੇ ਬਾਰਡਰ ਕੰਟਰੋਲ ਨੂੰ ਖਤਮ ਕਰ ਦਿੱਤਾ ਗਿਆ। ਉਸ ਸਮੇਂ ਬਹੁਤ ਸਾਰੇ ਪੰਜਾਬੀ ਪੁਰਤਗਾਲ ਵੱਲ ਆਏ, ਪਰ ਇਹ ਸਾਰੇ ਲੋਕ ਇੰਡੀਆ ਤੋਂ ਨਹੀਂ, ਯੂਰਪ ਦੇ ਦੂਸਰੇ ਦੇਸ਼ਾਂ ਤੋਂ ਆਏ ਸਨ। ਇਹ ਲੋਕ ਫਰਾਂਸ, ਇਟਲੀ ਅਤੇ ਜਰਮਨ ਤੋਂ ਆਏ ਸਨ। ਇਨ੍ਹਾਂ ਸਮਿਆਂ ਵਿੱਚ ਹੀ ਜਦੋਂ ਯੂਰਪੀਅਨ ਯੂਨੀਅਨ ਵੱਲੋਂ ਪੁਰਤਗਾਲ ਨੂੰ ਵੱਡੇ ਫੰਡ ਦਿੱਤੇ ਗਏ ਅਤੇ ਪੁਰਤਗਾਲ ਵਿੱਚ ਕੰਸਟਰਕਸ਼ਨ ਦਾ ਕੰਮ ਬਹੁਤ ਵੱਡੇ ਲੈਵਲ ਤੇ ਚੱਲਿਆ। ਬਹੁਤ ਸਾਰੀਆਂ ਬਿਲਡਿੰਗਾਂ ਬਣੀਆਂ, ਮੈਟਰੋ ਸਟੇਸ਼ਨ ਬਣੇ, ਵਾਸਕੋ ਦਾ ਗਾਮਾ ਪੁਲ ਵੀ ਬਣਿਆ। ਉਸ ਟਾਈਮ ਬਹੁਤ ਸਾਰੇ ਪੰਜਾਬੀਆਂ ਨੇ ਇੱਥੇ ਕੰਮ ਕੀਤਾ, ਪਰ ਉਦੋਂ ਤੱਕ ਸਾਰੇ ਕੰਮ ਬਿਨਾਂ ਡਾਕੂਮੈਂਟਸ ਤੋਂ ਹੀ ਕਰ ਰਹੇ ਸਨ। ਸਿਰਫ ਕੰਮ ਕਰ ਰਹੇ ਸਨ ਅਤੇ ਪੈਸਾ ਕਮਾ ਰਹੇ ਸਨ। ਜਿਹੜੇ ਪੁਰਾਣੇ ਪੰਜਾਬੀ ਇੱਥੇ ਰਹੇ ਹੋਣਗੇ ਉਹ ਇਹ ਗੱਲਾਂ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਉਹਨਾਂ ਨੇ ਇੱਥੇ ਕਿਵੇਂ ਕੰਮਕਾਰ ਕੀਤੇ ਸਨ। ਉਸ ਟਾਈਮ ਪੁਰਤਗਾਲ ਵਿੱਚ ਬਹੁਤ ਥੋੜ੍ਹੇ ਪੰਜਾਬੀ ਸਨ। ਇੱਕ ਸੱਜਣ ਦੇ ਦੱਸਣ ਮੁਤਾਬਕ ਇੱਥੇ ਆਪਣੇ ਪੰਜਾਬੀ ਇੱਕ ਦੂਜੇ ਨੂੰ ਨਾਵਾਂ ਤੋਂ ਜਾਣਦੇ ਸਨ। ਇਸ ਤੋਂ ਆਪਾਂ ਅੰਦਾਜ਼ਾ ਲਾਈਏ ਤਾਂ ਗਿਣਤੀ ਬਹੁਤ ਹੀ ਘੱਟ ਹੋਵੇਗੀ। ਫਿਰ ਆਉਂਦਾ ਸਾਲ 2001। ਇਸ ਤੋਂ ਪਹਿਲਾਂ ਪੁਰਤਗਾਲ ਦੇ ਇਮੀਗ੍ਰੇਸ਼ਨ ਲਾਅ ਬਹੁਤ ਹੀ ਸਖਤ ਸਨ। ਕੋਈ ਐਸਾ ਤਰੀਕਾ ਨਹੀਂ ਸੀ ਕਿ ਤੁਸੀਂ ਪੱਕੇ ਹੋ ਸਕੋ ਜਾਂ ਪੁਰਤਗਾਲ ਦੇ ਡਾਕੂਮੈਂਟ ਲੈ ਸਕੋ। ਪਰ 2001 ਵਿੱਚ ਸਰਕਾਰ ਵੱਲੋਂ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਥੋੜ੍ਹਾ ਨਰਮ ਕੀਤਾ ਗਿਆ ਅਤੇ ਇਨ੍ਹਾਂ ਕਾਨੂੰਨਾਂ ਤਹਿਤ ਜਿਹੜੇ ਪੁਰਤਗਾਲ ਵਿੱਚ ਕੱਚੇ ਬੰਦੇ ਰਹਿ ਰਹੇ ਸੀ ਅਤੇ ਕੰਮ ਕਰ ਰਹੇ ਸਨ, ਉਹਨਾਂ ਨੂੰ ਪੱਕੇ ਹੋਣ ਦਾ ਮੌਕਾ ਦਿੱਤਾ ਗਿਆ। ਮੈਂ ਰੈਜ਼ੀਡੈਂਸੀ ਕਾਰਡਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਉਸ ਤੋਂ ਵੀ ਪਹਿਲਾਂ ਦੀ ਕਰ ਰਿਹਾ ਹਾਂ। ਉਸ ਟਾਈਮ ਕਾਰਡ ਦੀ ਥਾਂ ਤੇ ਪਾਸਪੋਰਟ ਉੱਪਰ ਇੱਕ ਵੀਜ਼ੇ ਵਰਗਾ ਸਟਿੱਕਰ ਲਾਇਆ ਜਾਂਦਾ ਸੀ ਅਤੇ ਤੁਹਾਨੂੰ ਪੁਰਤਗਾਲ ਵਿੱਚ ਪੱਕਾ ਕਰ ਦਿੱਤਾ ਜਾਂਦਾ ਸੀ। ਜਿਹੜੇ ਪੁਰਾਣੇ ਉਸ ਟਾਈਮ ਇੱਥੇ ਰਹਿੰਦੇ ਸਨ ਉਹਨਾਂ ਨੂੰ ਪਤਾ ਹੋਵੇਗਾ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਣਗੇ। 2001 ਤੋਂ ਬਾਅਦ ਪੱਕੇ ਹੋਣ ਦੇ ਚੱਕਰ ਵਿੱਚ ਬਹੁਤ ਸਾਰੇ ਪੰਜਾਬੀ ਪੁਰਤਗਾਲ ਵਿੱਚ ਆਏ, ਪੱਕੇ ਹੋਏ, ਕੁਝ ਇੱਥੇ ਰਹੇ, ਕੁਝ ਫਿਰ ਦੂਸਰੇ ਦੇਸ਼ਾਂ ਵਿੱਚ ਕੰਮ ਕਰਨ ਚਲੇ ਗਏ। ਉਸ ਸਮੇਂ ਪੇਪਰਾਂ ਤੇ ਕੋਈ ਜ਼ਿਆਦਾ ਸਖਤਾਈ ਨਹੀਂ ਹੁੰਦੀ ਸੀ। ਵਰਕ ਕੰਟਰੈਕਟ ਅਤੇ ਘਰ ਦੇ ਐਡਰੈਸ ਨੂੰ ਹੀ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਸੀ। ਉਸ ਸਮੇਂ ਪੰਜਾਬੀ ਪੁਰਤਗਾਲ ਵਿੱਚ ਜ਼ਿਆਦਾ ਕੰਸਟਰਕਸ਼ਨ ਦਾ ਕੰਮ ਹੀ ਕਰਦੇ ਸਨ। 2007 ਤੱਕ ਪੁਰਤਗਾਲ ਵਿੱਚ ਪੰਜਾਬੀਆਂ ਦੀ ਗਿਣਤੀ ਸਿਰਫ 5 ਤੋਂ 7 ਹਜ਼ਾਰ ਦੇ ਕਰੀਬ ਸੀ। 2007 ਇੱਕ ਬਹੁਤ ਵੱਡਾ ਸਾਲ ਸੀ। ਇਸ ਸਾਲ ਇੱਕ ਨਵਾਂ ਕਾਨੂੰਨ ਲਿਆਂਦਾ ਗਿਆ, ਜਿਸ ਰਾਹੀਂ
ਇਮੀਗ੍ਰਾਂਟਸ ਨੂੰ ਰੈਜ਼ੀਡੈਂਸੀ ਕਾਰਡ ਦੇਣੇ ਸ਼ੁਰੂ ਕੀਤੇ ਗਏ। ਕਾਨੂੰਨਾਂ ਵਿੱਚ ਬਹੁਤ ਜ਼ਿਆਦਾ ਨਰਮੀ ਕੀਤੀ ਗਈ। ਇਸ ਸਾਲ ਤੋਂ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਪੁਰਤਗਾਲ ਦੂਸਰੇ ਦੇਸ਼ਾਂ ਤੋਂ ਆਏ ਅਤੇ ਪੱਕੇ ਹੋਏ। ਪੁਰਤਗਾਲ ਵਿੱਚ ਲੋਕਾਂ ਦਾ ਪੇਪਰ ਬਣਾਉਣ ਦਾ ਕਾਰਨ ਪੁਰਤਗਾਲ ਦਾ ਪਾਸਪੋਰਟ ਵੀ ਰਿਹਾ ਹੈ। 2006 ਵਿੱਚ ਪੁਰਤਗਾਲ ਦੇ ਨੈਸ਼ਨਲਟੀ ਕਾਨੂੰਨ ਵਿੱਚ ਸੋਧ ਕੀਤੀ ਗਈ ਅਤੇ ਨੈਸ਼ਨਲਟੀ ਦਾ ਸਮਾਂ 6 ਸਾਲ ਕਰ ਦਿੱਤਾ ਗਿਆ। ਇਸ ਚੀਜ਼ ਨੇ ਵੀ ਪੰਜਾਬੀਆਂ ਨੂੰ ਭਾਰੀ ਗਿਣਤੀ ਵਿੱਚ ਪੁਰਤਗਾਲ ਵੱਲ ਨੂੰ ਖਿੱਚਿਆ। 2010 ਤੱਕ ਪੁਰਤਗਾਲ ਵਿੱਚ ਪੰਜਾਬੀਆਂ ਦੀ ਗਿਣਤੀ 10 ਤੋਂ 12,000 ਹੋ ਚੁੱਕੀ ਸੀ ਅਤੇ ਬਹੁਤ ਸਾਰੇ ਉਹ ਵੀ ਪੰਜਾਬੀ ਸਨ ਜੋ ਪੁਰਤਗਾਲ ਦੇ ਪੇਪਰ ਲੈ ਕੇ ਦੂਸਰੇ ਦੇਸ਼ਾਂ ਵਿੱਚ ਕੰਮ ਕਰ ਰਹੇ ਸਨ। 2018 ਵਿੱਚ ਨੈਸ਼ਨਲਟੀ ਕਾਨੂੰਨਾਂ ਵਿੱਚ ਇੱਕ ਹੋਰ ਸੋਧ ਕੀਤੀ ਗਈ ਜਿਸ ਰਾਹੀਂ ਸਮਾਂ 5 ਸਾਲ ਕਰ ਦਿੱਤਾ ਗਿਆ। 2024 ਉਹ ਸਾਲ ਸੀ ਜਦੋਂ ਪੁਰਤਗਾਲ ਦੇ ਪੇਪਰ ਪੱਕੇ ਤੌਰ ਤੇ ਬੰਦ ਕਰ ਦਿੱਤੇ ਗਏ। ਗੱਲ ਕਰਦੇ ਹਾਂ 2007 ਤੋਂ 2024 ਤੱਕ ਦੇ ਸਮੇਂ ਦੀ। ਇਹ ਉਹ ਸਮਾਂ ਸੀ ਜਿਸ ਦੌਰਾਨ ਪੁਰਤਗਾਲ ਨੇ ਹਜ਼ਾਰਾਂ ਪੁੱਤਾਂ ਨੂੰ ਆਪਣੀਆਂ ਮਾਵਾਂ ਨਾਲ ਮਿਲਾਇਆ। ਕਿੰਨੇ ਪਿਓ ਆਪਣੇ ਬੱਚਿਆਂ ਨੂੰ ਮਿਲੇ। ਯੂਰਪ ਦੇ ਦੂਜੇ ਦੇਸ਼ਾਂ ਵਿੱਚ ਰਹਿੰਦੇ ਪੰਜਾਬੀ ਕਦੇ ਸੋਚ ਵੀ ਨਹੀਂ ਸਕਦੇ ਸਨ ਕਿ ਉਹ ਇੰਡੀਆ ਆ ਜਾ ਸਕਿਆ ਕਰਨਗੇ, ਪਰ ਪੁਰਤਗਾਲ ਨੇ ਇਹ ਮੌਕਾ ਦਿੱਤਾ। ਬੇਸ਼ੱਕ ਉਹਨਾਂ ਨੇ ਪੁਰਤਗਾਲ ਨੂੰ ਆਪਣਾ ਮਾਂ-ਪਿਓ ਨਹੀਂ ਸਮਝਿਆ ਅਤੇ ਆਪਣਾ ਘਰ ਨਹੀਂ ਬਣਾਇਆ। ਇਸ ਬਾਰੇ ਆਪਾਂ ਗੱਲ ਅੱਗੇ ਕਰਾਂਗੇ। ਹਜ਼ਾਰਾਂ ਏਜੰਟ ਬਣੇ, ਹਜ਼ਾਰਾਂ ਨੂੰ ਲੁੱਟਿਆ, ਆਪਣਿਆਂ ਨੇ ਹੀ ਆਪਣਿਆਂ ਨੂੰ ਲੁੱਟਿਆ। ਕਿੰਨੇ ਵਕੀਲਾਂ ਨੇ ਪੰਜਾਬੀਆਂ ਦੇ ਸਿਰੋਂ ਫਰਾਰੀਆਂ ਲਈਆਂ, ਕਿੰਨਿਆਂ ਨੇ ਕੰਟਰੈਕਟ ਵੇਚੇ। ਉਹਨਾਂ ਕੰਟਰੈਕਟਾਂ ਕਰਕੇ ਉਹਨਾਂ ਦੇ ਪੇਪਰ ਬਣੇ ਜੋ ਦੂਜੇ ਦੇਸ਼ਾਂ ਵਿੱਚ ਰਹਿੰਦੇ ਸੀ। ਰੈੱਡ ਪਾਸਪੋਰਟ ਜਿਹਦੇ ਬਾਰੇ ਕਿਤੇ ਸੁਣਿਆ ਸੀ, ਪੁਰਤਗਾਲ ਨੇ ਪੰਜਾਬੀਆਂ ਦੇ ਹੱਥ ਉਹ ਦਿੱਤੇ। ਇਨ੍ਹਾਂ ਸਾਲਾਂ ਵਿੱਚ ਪੰਜਾਬੀਆਂ ਨੇ ਬੜੀ ਮਿਹਨਤ ਕੀਤੀ, ਬੜੇ ਧੱਕੇ ਖਾਧੇ, ਠੱਗੀਆਂ, ਤਰਲੇ, ਦੁੱਖ ਸੁੱਖ, ਬਹੁਤ ਕੁਝ ਦੇਖਿਆ। ਕਦੇ ਸੈਫ ਦੇ ਰੋਲੇ, ਕਦੇ ਸੈਫ ਦੀ ਹੜਤਾਲ, ਫਿਰ ਐਮਾ ਬਣਾ ਦਿੱਤੀ ਅਤੇ ਕੰਮ ਸਿਸ ਤੱਕ ਪਹੁੰਚ ਗਿਆ। ਹੁਣ ਜੇ ਆਪਾਂ ਪੁਰਤਗਾਲ ਵਿੱਚ ਇੰਡੀਅਨਸ ਦੀ ਆਬਾਦੀ ਦੇਖੀਏ ਤਾਂ 1,05,7,000 ਦੇ ਕਰੀਬ ਹੈ। ਇਹਨਾਂ ਵਿੱਚੋਂ ਪੰਜਾਬੀ ਇੰਡੀਆ ਵਾਲੇ 35 ਤੋਂ 40,000 ਦੇ ਕਰੀਬ ਹਨ। ਪਾਕਿਸਤਾਨੀ ਪੰਜਾਬੀ 18 ਤੋਂ 20,000 ਦੇ ਕਰੀਬ ਹਨ। ਹਰਿਆਣੇ ਵਾਲੇ ਪੰਜਾਬੀ 10 ਤੋਂ 15,000 ਦੇ ਕਰੀਬ ਹਨ, ਜਿਹਦੇ ਵਿੱਚ ਕੁਝ ਯੂਪੀ ਅਤੇ ਹੋਰ ਸਟੇਟਾਂ ਨੂੰ ਮਿਲਾ ਕੇ 15,000 ਦੇ ਕਰੀਬ ਬਣਦੇ ਹਨ। ਟੋਟਲ ਮੋਟੇ-ਮੋਟੇ ਜੇ ਡਾਟੇ ਆਪਾਂ ਦੇਖੀਏ ਤਾਂ 70,000 ਦੇ ਲਾਗੇ ਪੰਜਾਬੀ ਪੁਰਤਗਾਲ ਵਿੱਚ ਹਨ। ਜ਼ਿਆਦਾ ਪੰਜਾਬੀ ਲਿਸਬਨ, ਪੋਰਤੋ ਅਤੇ ਜਿਹੜੇ ਖੇਤੀਬਾੜੀ ਵਿੱਚ ਕੰਮ ਕਰਦੇ ਹਨ ਉਹ ਓਦੀ ਮੀਰਾ ਇਲਾਕਿਆਂ ਵਿੱਚ ਰਹਿੰਦੇ ਹਨ। ਲਿਸਬਨ, ਓਦੀ ਵੈਲਸ ਜਗ੍ਹਾ ਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਹੈ। ਪੁਰਤਗਾਲ ਵਿੱਚ ਪੰਜਾਬੀਆਂ ਦੇ ਗੁਰਦੁਆਰਾ ਸਾਹਿਬ ਅਤੇ ਮਸਜਿਦਾਂ ਵੀ ਹਨ। ਓਦੀ ਵੈਲਸ ਵਿੱਚ ਗੁਰਦੁਆਰਾ ਸਾਹਿਬ ਹੈ। ਪੋਰਤੋ, ਅਲਬੂਫੇਰਾ ਅਤੇ ਮੋਇਤਾ ਵਿੱਚ ਵੀ ਗੁਰਦੁਆਰਾ ਸਾਹਿਬ ਹਨ। ਬਹੁਤ ਸਾਰੇ ਪੰਜਾਬੀਆਂ ਦੇ ਛੋਟੇ ਆਪਣੇ ਬਿਜ਼ਨਸ ਜਿਵੇਂ ਰੈਸਟੋਰੈਂਟ, ਗਰੋਸਰੀ ਸਟੋਰ ਜਾਂ ਹੋਰ ਕੰਪਨੀਆਂ ਵਗੈਰਾ ਵੀ ਹਨ। ਓਦੀ ਮੀਰਾ ਜਾਂ ਬੇਜਾ ਵਿੱਚ ਬਹੁਤ ਗਿਣਤੀ ਪੰਜਾਬੀ ਖੇਤੀਬਾੜੀ ਵਿੱਚ ਕੰਮ ਕਰਦੇ ਹਨ। ਬਹੁਤ ਵੱਡਾ ਪੰਜਾਬੀਆਂ ਦਾ ਹਿੱਸਾ ਉਬਰ ਟੈਕਸੀ ਚਲਾਉਂਦਾ ਹੈ। ਪੰਜਾਬੀ ਖਾਣਾ ਡਿਲੀਵਰ ਕਰਨ ਦਾ ਕੰਮ ਵੀ ਕਰਦੇ ਹਨ। ਜੇਕਰ ਤੁਸੀਂ ਅੱਜ ਦੇ ਸਮੇਂ ਵਿੱਚ ਪੁਰਤਗਾਲ ਵਿੱਚ ਦੇਖੋਗੇ ਤਾਂ ਪੰਜਾਬੀ ਤੁਹਾਨੂੰ ਹਰੇਕ ਫੀਲਡ ਵਿੱਚ ਨਜ਼ਰ ਆਉਣਗੇ। ਬਹੁਤ ਸਾਰੇ ਪੰਜਾਬੀ ਪਾਸਪੋਰਟ ਲੈ ਕੇ ਪੁਰਤਗਾਲ ਵਿੱਚੋਂ ਚਲੇ ਗਏ ਹਨ, ਪਰ ਜਿਹੜੇ ਰਹਿ ਗਏ ਹਨ ਉਹ ਅੱਜ ਚੰਗੇ ਕੰਮਾਂਕਾਰਾਂ ਦੇ ਮਾਲਕ ਹਨ, ਵੱਡੇ ਬਿਜ਼ਨਸ ਵੀ ਕਰ ਰਹੇ ਹਨ। ਹੁਣ ਆਪਾਂ ਗੱਲ ਕਰਾਂਗੇ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਪੰਜਾਬੀਆਂ ਨੇ ਪੁਰਤਗਾਲ ਕੋਲੋਂ ਪੁਲ ਦਾ ਕੰਮ ਲਿਆ। ਪੁਰਤਗਾਲ ਨੂੰ ਕਦੇ ਆਪਣਾ ਘਰ ਨਹੀਂ ਸਮਝਿਆ। ਇਹ ਗੱਲ ਸੱਚ ਹੈ। ਪੁਰਤਗਾਲ ਨੂੰ ਜ਼ਿਆਦਾਤਰ ਪੰਜਾਬੀਆਂ ਵੱਲੋਂ ਪੇਪਰਾਂ ਲਈ ਹੀ ਵਰਤਿਆ ਗਿਆ ਅਤੇ ਸੈਟਲ ਜਾ ਕੇ ਹੋਏ ਦੂਸਰੇ ਦੇਸ਼ਾਂ ਵਿੱਚ। ਪੁਰਤਗਾਲ ਨੂੰ ਕਦੇ ਆਪਣਾ ਘਰ ਨਹੀਂ ਸਮਝਿਆ। ਇਸ ਦਾ ਮੇਨ ਕਾਰਨ ਰਿਹਾ ਪੁਰਤਗਾਲ ਵਿੱਚ ਤਨਖਾਹਾਂ ਦਾ ਬਹੁਤ ਘੱਟ ਹੋਣਾ ਅਤੇ ਆਪਣੇ ਲੋਕਾਂ ਦਾ ਬਿਜ਼ਨਸ ਜਾਂ ਕੋਈ ਇੰਡੀਵਿਜੂਅਲ ਕੰਮ ਕਰਨ ਤੋਂ ਡਰਨਾ ਜਾਂ ਏਜੰਟੀ ਕਰਕੇ ਸ਼ਾਰਟਕਟ ਪੈਸਾ ਕਮਾਉਣ ਦਾ ਸੋਚਣਾ। ਇਸ ਨਾਲ ਤਾਂ ਸਾਰੇ ਸਹਿਮਤ ਹੋਣਗੇ ਕਿ ਸ਼ਾਰਟਕਟ ਪੈਸਾ ਕਮਾਉਣਾ ਪੰਜਾਬੀਆਂ 'ਤੇ ਸ਼ੁਰੂ ਤੋਂ ਹੀ ਹਾਵੀ ਰਿਹਾ ਹੈ। ਦੂਜਾ ਕਾਰਨ ਦੂਜੇ ਦੇਸ਼ਾਂ ਵਿੱਚ ਰਹਿੰਦੇ ਰਿਸ਼ਤੇਦਾਰ ਜੋ ਇਹੀ ਕਹਿੰਦੇ ਰਹੇ, ਇੱਥੇ ਆ ਜਾ, ਬੱਚਿਆਂ ਨੂੰ ਪੈਸੇ ਬਹੁਤ ਮਿਲਦੇ ਨੇ, ਇੱਥੇ ਆ, ਇੱਥੇ ਉਹ। ਉਦਾਹਰਨ ਲਈ ਜਰਮਨ ਅਤੇ ਇੰਗਲੈਂਡ ਵਰਗੇ ਦੇਸ਼। ਜ਼ਿਆਦਾ ਪੈਸਾ ਕਮਾਉਣ ਨੇ ਪੁਰਤਗਾਲ ਨੂੰ ਪੰਜਾਬੀਆਂ ਦਾ ਘਰ ਨਹੀਂ ਬਣਨ ਦਿੱਤਾ। ਅੱਜ ਜੇਕਰ ਤੁਸੀਂ ਇੰਟਰਨੈਟ 'ਤੇ ਵੀ ਰਿਸਰਚ ਕਰੋ
ਤਾਂ AI ਵੀ ਮੰਨਦਾ ਹੈ ਕਿ ਪੁਰਤਗਾਲ ਕੋਲੋਂ ਸਭ ਕੁਝ ਲੈ ਕੇ ਵੀ ਪੰਜਾਬੀ ਪੁਰਤਗਾਲ ਨੂੰ ਆਪਣਾ ਘਰ ਨਹੀਂ ਬਣਾ ਸਕੇ। ਹੱਥ ਨਾ ਆਪਣੇ ਥੂ ਕੋੜੀ ਵਾਲਾ ਹਿਸਾਬ ਰਿਹਾ। ਪਰ ਦੂਜੇ ਪਾਸੇ ਜਿਹੜੇ ਪੁਰਤਗਾਲ ਦੇ ਹੋ ਕੇ ਰਹੇ, ਚੰਗਾ ਪੈਸਾ ਵੀ ਕਮਾ ਰਹੇ ਹਨ ਅਤੇ ਖੁਸ਼ ਵੀ ਹਨ। ਫੈਮਲੀਆਂ ਵੀ ਸੱਦ ਲਈਆਂ, ਬੱਚੇ ਕੋਂਤਾਬਲਿਸਤਾਂ ਅਤੇ ਵਕੀਲਾਂ ਤੱਕ ਬਣ ਗਏ ਹਨ। ਮੈਨੂੰ ਲੱਗਦਾ ਹੁਣ ਵਾਲੇ ਪੰਜਾਬੀਆਂ ਨੇ ਇਸ ਚੀਜ਼ ਵੱਲ ਸੋਚਣਾ ਸ਼ੁਰੂ ਕਰ ਦਿੱਤਾ ਹੈ ਅਤੇ ਪੁਰਤਗਾਲ ਵਿੱਚ ਆਪਣੀ ਪਹਿਚਾਣ ਤੇ ਕੰਮ ਕਰ ਰਹੇ ਹਨ। ਰਾਜਨੀਤੀ ਮਾਮਲਿਆਂ ਵਿੱਚ ਬੋਲਣ ਲੱਗ ਪਏ ਹਨ। ਆਸ ਹੈ ਜਲਦੀ ਹੀ ਪੁਰਤਗਾਲ ਦੇ ਪੰਜਾਬੀ ਵੀ ਦੂਸਰੇ ਦੇਸ਼ਾਂ ਦੇ ਪੰਜਾਬੀਆਂ ਵਾਂਗੂ ਆਪਣੀ ਇੱਕ ਚੰਗੀ ਪਹਿਚਾਣ ਬਣਾ ਲੈਣਗੇ ਅਤੇ ਵੱਡੇ ਅਤੇ ਚੰਗੇ ਅਹੁਦਿਆਂ ਤੇ ਨਜ਼ਰ ਆਉਣਗੇ, ਕਿਉਂਕਿ ਵਰਲਡ ਵਾਈਡ ਅਤੇ ਯੂਰਪ ਦੇ ਬਦਲ ਰਹੇ ਹਾਲਾਤਾਂ ਕਰਕੇ ਇੱਕ ਥਾਂ ਹੋ ਕੇ ਬਹਿਣਾ ਹੀ ਪਵੇਗਾ। ਜਿਹੜੇ ਪੁਰਾਣੇ ਲੋਕ ਪੁਰਤਗਾਲ ਵਿੱਚ ਰਹਿੰਦੇ ਹਨ ਅਤੇ ਪੁਰਤਗਾਲ ਬਾਰੇ ਗੱਲ ਕਰਨਾ ਚਾਹੁੰਦੇ ਹਨ, ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਸੱਚ ਇੱਕ ਗੱਲ ਤਾਂ ਮੈਂ ਦੱਸਣੀ ਭੁੱਲ ਹੀ ਗਿਆ, ਹੁਣ ਤਾਂ ਪੰਜਾਬੀਆਂ ਦਾ ਪੁਰਤਗਾਲ ਵਿੱਚ ਆਪਣਾ ਚੈਨਲ ਵੀ ਹੈ, ਪੁਰਤਗਾਲ ਪੰਜਾਬੀ ਰੇਡੀਓ। ਸਾਰੇ ਸਬਸਕ੍ਰਾਈਬ ਜ਼ਰੂਰ ਕਰੋ। ਪੰਜਾਬੀਆਂ ਦੀ ਆਪਣੀ ਵੈੱਬਸਾਈਟ ਵੀ ਹੈ PortugalPanjabiRadio.com। ਇਹ ਸੀ ਇੱਕ ਸਫ਼ਰ ਜਿਸ ਵਿੱਚ ਆਪਾਂ ਪੁਰਤਗਾਲੀ ਪੰਜਾਬੀਆਂ ਬਾਰੇ ਜਾਣਿਆ। ਬਹੁਤ ਸਾਰੀਆਂ ਗੱਲਾਂ ਰਹਿ ਗਈਆਂ ਹੋਣਗੀਆਂ, ਆਪਾਂ ਅੱਗੇ ਕਰਦੇ ਰਹਾਂਗੇ। ਧੰਨਵਾਦ।